ਪੀਨੇ ਨਾ ਵੇਖੋ ਅੱਛਾ ਡੰਗਰ ਨੂੰ ਇਹ ਵੇਖੋ ਕਿ ਉਹਨੇ ਦੁੱਧ ਪੀਤਾ ਹੈ ਗ੍ਰੋਥ ਪੂਰੀ ਕਰਦਾ ਠੀਕ ਹੈ ਪੂਰੀ ਕਰੇਗਾ ਅਗਲੇ ਘਰ ਜਾ ਕੇ ਪੱਠਾ ਖਾਏਗਾ ਤੰਦਰੁਸਤ ਹੋਏਗਾ ਜੀ ਜੀ ਹੁਣ ਇਹ ਵੀ ਹੋ ਸਕਦਾ ਸਾਲ ਦਾ ਡੰਗਰ ਹੋਵੇ ਉਹਨਾਂ ਦੀ ਸਾਈਆਂ ਸਾਂਭ ਨਾ ਕੀਤੀ ਹੋਵੇ ਦੁੱਧ ਉਹਨੇ ਘੱਟ ਪੀਤਾ ਹੋਵੇ ਹਾਂ ਇਹ ਵੀ ਗੱਲ ਹੈ 6 ਮਹੀਨੇ ਵਾਲੇ ਦੀ ਸਾਂਭ ਹੋਈ ਹੋਵੇ ਨਾ ਦੁੱਧ ਜ਼ਿਆਦਾ ਪੀਤਾ ਹੋਵੇ ਉਹਦੇ ਨਾਲ ਤੇ ਉਹ ਨਹੀਂ ਨਾ ਰਲ ਸਕਦਾ ਨਹੀਂ ਰਲ ਸਕਦਾ ਡੰਗਰ ਨੂੰ ਵੇਖ ਕੇ ਲਵੋ ਉਮਰ ਨੂੰ ਨਾ ਵੇਖੋ ਸਹੀ ਹੋ ਗਿਆ ਜੀ ਬਿਲਕੁਲ ਸਹੀ ਯਾਨੀ ਕਿ ਕੱਦ ਛਾੜ ਵਾਲਾ ਡੰਗਰ ਹੋਵੇ ਹਾਂਜੀ ਪੇਟ ਵਾਲਾ ਡੰਗਰ ਨਾ ਹੋਵੇ ਗੋਟੇ ਵਾਲਾ ਹੋਵੇ ਜਿੱਥੋਂ ਵੀ ਲਵੇ ਮੇਰੇ ਕੋਲ ਨਾ ਲਵੇ ਜਿੱਥੋਂ ਵੀ ਲਵੇ ਯਾਨੀ ਕਿ ਲੰਗੋਟੇ ਵਾਲਾ ਛਾੜ ਵਾਲਾ ਕੱਟਾ ਹੋਵੇ ਲਿੱਸਾ ਹੋਵੇ ਮੋਟਾ ਵੀ ਨਾ ਹੋਵੇ ज्यादा मोटा भी ना आवे वो मोटा भी जाके पिंदा है काम नहीं बनता है आखे भी ये बजे ने तेना बदे रहना है इना कोनी बदना हां सही गल है इना दे ये 24/7 इना दी ड्यूटी है हां जी 24 घंटे बंदा इना दे उत्ते होवे इना दे मूल वेखदा होवे हां जी फिर रब रोजी भी देंदा है हां जी ठीक है और इने बरकत भी हुंदी है बिल्कुल गल थोड़ी सही है जी ये नहीं भी इना लिया के बन देना है बिस्मिल्लाहिर्रहमानिर्रहीम शुरू करता हूँ अल्लाह के नाम से जो बड़ा मेहरबान नहायत रहम करने वाला है। दोस्तों बुजुर्गों आप देख रहे हैं अपना यूट्यूब चैनल एंड फेसबुक पेज बिजनेस टावर्स ऑफिशियल। मैं हूँ आपका मेज़बान अब्दुल गफ़ार अज़र। आज थोड़े वास्ते हमेशा ही तरह भाई मोहम्मद शहजाद कुल मैं अज पहुँचे हैं जुम्मे वाले दिन, क्योंकि मेरा इरादा सी जुम्मे वाले दिन ना वीडियो बनाई जाए लेकिन दोस्तों के कमेंट्स आने जुम्मे दिन सू छुट्टी होंगी सऊदी अरब तो मैं उन्होंने रिस्पैक्ट करना, लेकिन मैं उन्होंने एक रिक्वेस्ट भी करना कि जुम्मे वाले दिन फिर ना तो फिर जुम्मा पढ़ाया जाता साडा भी रहा जाता दोस्तों रात काफ़ी इतने होंगे ने जुम्मा फिर पढ़ाया नहीं जाता। नैक्सट टाइम असं वार होर चेंज करा नाराजगी का इजहार ना करे जे तो तरीक है 1 अक्टूबर 2021। तो आइए वीडियो ने शुरू करने भाई शहजाद के कोलों मालूमात लेकर थोड़े तक पहुंचाने हैं तो जानवर रेट ज्यादा ने घट ने सारिया गल्ला पुछाने तो आइए वीडियो नू शुरू करने। वीडियो शुरू करने से पहले पाकिस्तान जिंदाबाद का कमेंट पाक आर्मी जिंदाबाद का कमेंट लाजमी कीजिएगा। अस्सलाम वालेकुम जी। वालेकुम सलाम। और की हाल है वीर जी? वीर जी ठीक है भाजी। तबीता सेहता? अल्हम्दुलिल्लाह शुक्र है मालिक दा। माशाल्लाह जी शुक्र अदा करना चाहिए अल्लाह इज्जत दा। अच्छा सब तो पहला अपना नाम दसो जी। शहजाद मेरा नाम है। हाँ जी जिला शेखपुरा फरोजवटवा मैं रहना वा। अच्छा शेखपुरे तो अगे 22 किलोमीटर है फरोजवटवा। हाँ जी लकी पंपी है सो। लकी पंपी है सो याद कर लो। चार पैलियां थले यानी के रोड तो थले बैठा। अच्छा जी इस भाई दे डेरे जिन्ने आना दे आ सकदा है? इस भाई दे गरीब खाने जिन्ने आना होवे हाँ जी आ सकदा। अज एक भरा बड़ी वड्डी ऑफर देने जा रहा है जी। बिल्कुल कोई एडवांस नहीं। अच्छा कोई कोई नहीं जेड़ा आवे इथे ले जावे ते 500 रुपया बयाना देवे ते लै चला जावे। भाई जी पता की गल है? हां जी जानवर मेरे कोल खड़े होण सही। हां जी बयाने तो बगैर। हां जी शहजाद लु कोई ना अनकारी नहीं ले जा जिस टाइम ओंदा दिल करे। जिस टाइम ओंदा दिल करे शाम आवे सवेरे आवे बयाने तो बगैर डंगर खड़े होण ले जावे। मैं ना नहीं करनी मैं पट्टे पा के। अच्छा उन्होंने महंगा करना खर्चा बताना मेरा तो जानवर है ना कि जो अगले बंदे दे काट और जावे। बिल्कुल जी सही गल है। मेनू फायदा जो 500-700 लग जाए। हाँ जी जो मैं जो दाह दे पट्ठे पा के। हाँ जी तो इना खर्चा पा के तो मेरे तो पूरे नहीं करने नुकसान ही करना तो उनका फायदा भी जो मंडियो आवे या बार जूझ लियावा वो अगर चला जाए उनका फायदा सारे ने पता 10,000 रुपये कट्ठे मोर कल लेंगे जी। 10,000 इन्हें बचता हों तो अज मैं इतने नहीं रहना मैं भी कितने बैठा होना सी एसी वाले कमरे च। गल भी तेरी सच्ची नहीं तो मैं गर्मी तेरे थले गड्डी होनी सी केड़ा। अच्छा शहजाद भाई माशाल्लाह वो गल तोड़ियां सच्चियां ने अगर इन्ने मुकद्दर होछे होण इन्नी रोजी बजदी अज ते व्यापारी फिर शहन शाह ना हो जाए वीर हो जाण पाजी किरे किरे लंग जाए। जिवें मैं यूट्यूब ते वीडियो लाणा हुन्ना माशाल्लाह हर बंदे दी मैं लाणा अलहमदुलिल्लाह। अच्छा शहजाद भाई आज टोटल जानवर किन्ने खड़े ने? तकरीबन
जानवर कल मैं दिते ने 26 को। अच्छा अच्छा कट्टी दितियां कटियां दितियां कल कटियां दितियां ने पता है मेरा दोस्त गईयां ने ਤੁਹਾਡੇ ਨਾਲ ਰਾਬਤਾ ਵੀ ਹੋਇਆ ਸੀ ਤੁਹਾਡੇ ਕੋਲ ਨਹੀਂ ਆਉਣ ਹੋਇਆ ਤੁਸੀਂ ਆ ਗਏ ਜੀ ਅਸੀਂ ਇੱਥੇ ਹੀ ਆਂ ਤੇ ਇਹਗਾ ਇੱਥੇ ਹੀ ਸਾਂ ਪਰ ਬੈਂਕ ਦੇ ਰੋਲਿਆਂ ਚ ਬਸ ਪਿਆ ਰਿਆਂ ਤੂੰ ਬੈਂਕ ਹੀ ਰੋਲਿਆਂ ਚ ਪਰੇਸ਼ਾਨੇ ਜੀ ਨਾਂ ਦਾ ਤੂੰ ਚਲਾ ਗਿਆ ਮੈਂ ਨਨਕਾਣੇ ਜਾ ਕੇ ਜਦੋਂ ਕੰਮ ਆ ਤੇ ਉੱਥੋਂ ਫਿਰ ਮੈਂ ਵਾਪਸ ਚਲਾ ਗਿਆ ਜਦੋਂ ਮੈਂ ਫੋਨ ਕੀਤਾ ਬਾਜੀ ਆ ਜਾ ਮੈਂ ਕੱਟੀਆਂ ਦੇਣ ਲੱਗਾ ਵਾਂ ਨਾਲੀ ਮਾੜੀ ਜੀ ਮੇਰੀ ਵੀਡੀਓ ਬਣਾ ਮਾਜ਼ਰਤ ਸਰ ਆ ਗਿਆ ਜੀ ਅਸੀਂ ਪਾਜੀ ਚਲੇ ਗਏ ਹਾਂ ਪਾਜੀ ਫਿਰ ਪਹੁੰਚ ਗਿਆ ਸੋ ਸਰ ਅੱਛਾ ਮੈਂ ਟੋਟਲ ਚ ਕਿੰਨੇ ਜਾਣੇ ਦੱਸੇ ਜੇ ਕੱਲ ਤਾਂ ਤਕਰੀਬਨ ਆ ਗਏ ਸੀ 100 ਦੇ ਅੜਗੇ ਅੱਛਾ 100 ਦੇ ਵਿੱਚੋਂ ਤਕਰੀਬਨ 26 ਦਿੱਤੇ ਨੇ 26 ਜਨਮ ਦੇ ਦਿੱਤੇ ਜੇ 26 ਕੱਲ ਦਿੱਤੇ ਨੇ ਸ਼ਾਮ ਵਾਲੇ ਕਟੀਆਂ ਦਿੱਤੀਆਂ ਨੇ ਬਾਕੀ 74 ਰਹਿ ਗਏ ਬਾਕੀ ਹੈ ਭਾਈ ਜਾਨ ਖੜੇ ਮਾਸ਼ਾਅੱਲਾ ਆ ਜਾਨਵਰ ਖੜੇ ਨੇ ਕਿੰਨੀਆਂ ਕਟੀਆਂ ਤੇ ਕਿੰਨੇ ਕੱਟੇ ਨੇ ਇਸ ਟਾਈਮ ਭਾਈ ਜਾਨ ਤਕਰੀਬਨ 3-4 ਹੀ ਕਟੀਆਂ ਹੋਣੀਆਂ ਨੇ ਕਟੀਆਂ ਇਹ ਵੀ ਦੇ ਦੇਣੀਆਂ ਸੀ ਗੱਡੀ ਸੀ ਆਪਣਾ 22 ਫੁੱਟੀ ਉਹਦੇ ਕਟੀਆਂ ਸੀ ਪਾਰੀਆਂ ਹਾਂਜੀ ਉਹਦੇ ਪੈਂਦੀਆਂ ਹੀ ਆਈਆਂ ਅੱਛਾ ਅੱਛਾ ਯਾਨੀ ਕਿ ਉਹਦੇ ਪਈਆਂ ਹੀ ਆਣੀਆਂ ਨੇ ਮੋੜਾ ਸੀ ਇਹ ਸਾਰੇ ਸਵਾ ਕਿਹਾ ਵੀ ਯਾਰ ਫਿਰ ਲੈ ਜਾਈਂ ਫਿਰ ਅੱਗੋ ਯਾਨੀ ਕਿ 50 ਕੱਟੀ ਕਰਕੇ ਦੇਣੀ ਜੀ ਜੀ ਠੀਕ ਹੈ ਮੈਂ ਖੱਚੇ ਵੀ ਫਿਰ ਲੈ ਜਾਇਆ ਜੀ ਆ ਸਹੀ ਹੈ ਜੀ300 ਜਿਆਦਾ ਮਤਲਬ ਵੱਡੀ ਜੇ 400 ਦੇ ਉੱਤੇ ਵੱਡੀ ਜਿਹੜੀ 400 350 ਹੈ ਹਾਂਜੀ ਉਹ 300 ਰੁਪਏ ਉਹ 300 ਰੁਪਏ ਕਿਲੋ ਹਾਂ 300 ਅੱਛਾ ਰੇਟ ਤਾਂ ਬੜੇ ਬੜੇ ਫਰਕ ਨਜ਼ਰ ਆਏ ਨੇ ਤੁਹਾਨੂੰ ਵੀ ਪਤਾ ਪਿੱਛੇ ਵੀਡੀਓ ਬਣੀਆਂ ਸਨ ਬਿਲਕੁਲ ਤੇ ਉਹਨਾਂ ਫਿਰ ਫਾਇਦਾ ਕੀ ਮਿਲਦਾ ਤੁਸੀਂ ਇਹਨਾਂ ਰੇਟ ਲੈ ਰਹੇ ਜੇ ਜਾਂ ਕੋਈ ਚੀਜ਼ ਕੁਆਲਿਟੀ ਦਾ ਫਰਕ ਹੈ ਜਾਂ ਫਿਰ ਕੋਈ ਜਾਨਵਰ ਦਾ ਕੋਈ ਫਰਕ ਹੈ ਲੇਕਿਨ ਕੁਆਲਿਟੀ ਦਾ ਇਹ ਕਿ ਅਸੀਂ ਹੱਕ ਲਾਲ ਦਾ ਰਿਜ਼ਕ ਕਮਾਉਣਾ ਹੈ ਅੱਛਾ ਅੱਛਾ ਅਸਾਂ ਪੇਟ ਵਾਲਾ ਜਾਨਵਰ ਨਹੀਂ ਦੇਣਾ ਕਿਸ ਵਾਸਤੇ ਕਿ ਉਹ ਅੱਗੇ ਜਾ ਕੇ ਗਰੋਥ ਨਹੀਂ ਕਰਦਾ ਨਹੀਂ ਹਰ ਕੋਈ ਜਿਹੜਾ ਵੀ ਬੰਦਾ ਉਹ ਆਪਣੀ ਕੋਸ਼ਿਸ਼ ਤੇ ਹੀ ਕਰਦਾ ਪੇਟ ਵਾਲਾ ਜਾਨਵਰ ਹੈ ਉਹ ਇੱਕ ਤਾਂ ਗਰੋਥ ਨਹੀਂ ਕਰੇਗਾ ਉਹਨੂੰ ਅਗਲਾ ਜਿਹੜਾ ਸਾਡੇ ਕੋਲ ਲੈ ਕੇ ਜਾਣਾ ਉਹਨੂੰ ਵੀ ਨਹੀਂ ਫਾਇਦਾ ਹੋਵੇਗਾ ਨਹੀਂ ਹੋਵੇਗਾ ਉਹਨੇ ਵਧਣਾ ਨਹੀਂ ਉਹਨੇ ਫੁੱਲਣਾ ਨਹੀਂ ਜਿਹੜਾ ਲੰਗੋਟੇ ਵਾਲਾ ਜਾਨਵਰ ਹੋਵੇਗਾ ਨਾ ਗਰੋਥ ਵਾਲਾ ਅਸੀਂ ਉਹ ਲਿਆ ਕੇ ਦੇਣਾ ਸਾਡਾ ਜੇ 5 ਰੁਪਏ ਭਾਜੀ ਵਾਧੇ ਨਾ ਤੇ ਅਸੀਂ ਜਾਨਵਰ ਸੋਹਣਾ ਸੁਥਰਾ ਸੋਹਣਾ ਸੁਨੱਖਾ ਦੇਣਾ ਅੱਛਾ ਮੈਂ ਹੁਣ ਪੁੱਛਣਾ ਚਾਹਣਾ ਭਾਈਆਂ ਕੋਲ ਜਾਨਵਰ ਸਿਲੈਕਟ ਕੀਤੇ ਨੇ ਜੀ ਅਸਲਾਮ ਅਲੈਕੁਮ ਸਰ ਵਾਲੇਕੁਮ ਸਰ ਕਿਵੇਂ ਹੋ ਅੱਲਾ ਦਾ ਸ਼ੁਕਰ ਅੱਛਾ ਹੁਣ ਤੁਸੀਂ ਜਾਨਵਰ ਸਿਲੈਕਟ ਕਰ ਰਹੇ ਜੇ ਹਾਂਜੀ ਕਿੰਨੇ ਕਰ ਲਏ ਜੇ ਅਸੀਂ 15 ਸਿਲੈਕਟ ਕੀਤੇ ਨੇ ਅੱਛਾ ਅੱਛਾ ਉਹ ਅਸੀਂ ਐਕਸਟਰਾ ਵਿੱਚ ਰੱਖੇ ਨੇ ਅੱਛਾ ਅੱਛਾ ਤਾਂ ਕਿ ਇਹਨਾਂ 15 ਵਿੱਚੋਂ ਵੀ ਅਸੀਂ ਛਾਂਟੀ ਕਰੀਏ ਤੁਹਾਨੂੰ ਨਹੀਂ ਪਸੰਦ ਆਉਂਦਾ ਤੇ ਅਸੀਂ ਉਹ ਦੋ ਕੱਢ ਕੇ ਬਾਹਰ ਕਰ ਹੁਣ ਤੁਸੀਂ 15 ਜਾਨਵਰ ਸਿਲੈਕਟ ਕੀ 17 ਸਮਝ ਲਓ ਕੀਤੇ ਨੇ ਸਿਲੈਕਟ 17 ਕੀਤੇ 17 ਵਿੱਚੋਂ ਤੁਸੀਂ 15 ਲਿਜਾਣੇ ਨੇ 15 ਇੰਜ ਗੱਲ ਹੈ ਹੁਣ ਤੁਸੀਂ ਨਾਲ ਹੀ ਖੜੇ ਜੇ 22 ਸ਼ਹਿਜ਼ਾਦ ਵੀ ਮੈਂ ਉਹਨਾਂ ਦਾ ਇੰਟਰਵਿਊ ਕਰ ਰਿਹਾ ਸਾਂ ਹਾਂਜੀ ਆਇਆ ਕਿ ਪੈਸਾ ਸ਼ਹਿਜ਼ਾਦ ਦੇ ਮੁਲਾਜ਼ਮਾਂ ਨੇ ਜਾਂ ਸ਼ਹਿਜ਼ਾਦ ਭਾਈ ਨੇ ਜਾਂ ਖਾਲਦ ਭਾਈ ਨੇ ਹਾਂਜੀ ਤੁਹਾਡਾ ਹੱਥ ਫੜਿਆ ਹੋਵੇ ਨਹੀਂ ਕਿਸੇ ਕੋਈ ਆਦੀ ਮਰਜ਼ੀ ਨਾਲ ਵੇਖ ਕੇ ਆਪਣੇ ਜਿਹੜੇ ਹੱਥ ਪਾਉਂਦੇ ਨੇ ਜਿਸੇ ਵੇਖ ਕੇ ਜਿਹਨਾਂ ਰੱਖੀ ਬਾਹਰ ਨਹੀਂ ਹੈਗੀ ਸਾਡੀ ਨਜ਼ਰ ਦੇ ਵਿੱਚ ਹਾਂਜੀ ਅਸੀਂ ਉਹ ਸਿਲੈਕਟ ਕਰ ਲੈਨੇ ਇਹਨਾਂ ਦੇ ਵਿੱਚੋਂ ਵੀ ਅਸੀਂ ਦੋ ਛਾਂਟੀ ਕਰ ਦੇਣੇ ਅੱਛਾ ਜੀ ਦੋ ਛਾਂਟੀ ਕਰ ਦੋ ਹੋਰ ਨਹੀਂ ਦੋ ਚੰਗੇ ਲੱਗਣੇ ਅਸੀਂ ਕੱਢ ਦੇਣੇ ਨੇ 15 ਅਸੀਂ ਰੱਖ ਲੈਣੇ ਅੱਛਾ 15 ਤੋਂ ਲੈ ਕੇ ਜਾਣੇ ਨੇ ਸਹੀ ਹੋ ਗਿਆ ਜੀ 13-60-70 ਕੱਟੇ ਨੇ ਜਿੰਨਾ ਜਵਾੜਿਆ ਜਿਹੜੇ ਦਿਲ ਲੈ ਜਾ ਇਹਨਾਂ ਬਿਆਨਾ ਮੈਨੂੰ ਬੁੱਧਵਾਰ ਕਰਾਇਆ ਅਜਾ ਪਰਸੋਂ ਬੁੱਧ ਗਿਆ ਬੁੱਧ ਗਿਆ ਇਹਨਾਂ ਕੇ ਸ਼ਹਿਜ਼ਾਦ ਕੱਟੇ ਲੈਣੇ ਨੇ 15 ਮੈਂ ਕਿਹਾ ਜੀ ਹੁਣ ਮੇਰੀ ਜ਼ਿੰਮੇਵਾਰੀ ਲੱਗ ਕੇ ਮੈਂ ਕਿਸੇ ਜ਼ੁਬਾਨ ਨਾ ਪੜਾ ਲਵਾਂ ਹਾਂਜੀ ਉਹ ਤਾਂ ਮੈਨੂੰ ਪਤਾ ਹੈ ਫਿਰ ਤੇ ਮੈਂ ਕਿਹਾ ਜੀ ਅਗਰ ਮੈਨੂੰ ਤੁਸੀਂ ਬਿਆਨਾ ਹੁਣ ਕਰਾ ਦਿਓ ਤੇ ਮਿਹਰਬਾਨੀ ਤੁਸੀਂ ਜਿੰਮੇ ਨੂੰ ਰਾਤ ਨੂੰ ਕੱਟੇ ਲੈ ਜਾਵੇ ਜੀ ਇਹਨਾਂ ਕੇ ਅਸੀਂ ਜਿੰਮੇ ਹੋਣਾ ਅਸੀਂ ਹੁਣ ਈਜ਼ੀ ਕੈਸ਼ ਕਰਵਾਇਆ ਇਹਨਾਂ ਨੂੰ ਅੱਛਾ ਅੱਛਾ ਠੀਕ ਹੈ ਪੈਸੇ ਇਹਨਾਂ ਦੀਆਂ ਵੀਡੀਓ ਵੇਖ ਕੇ ਤੁਹਾਡੀ ਉਸੇ ਗੱਲ ਨੂੰ ਵੇਖਦੇ ਆ ਜ਼ਿੰਮੇਵਾਰੀ ਵੀ ਕੋਈ ਕਿਸੇ ਨੂੰ ਜਾਣਦੇ ਵੀ ਨਹੀਂ ਇੱਥੇ ਉਥੋਂ ਅਸੀਂ ਮੋਬਾਈਲ ਤੇ ਇਹਨਾਂ ਲੋਡ ਕਰਾ ਦਿੱਤਾ ਅੱਛਾ ਅੱਛਾ ਅੱਲਾ ਦੀ ਆਸ ਤੇ ਅੱਲਾ ਦੀ ਆਸ ਤੇ ਕਰਾਇਆ ਨੇ ਇਹਨੇ ਸਾਨੂੰ ਸਟਾਫ ਤੋਂ ਲੈ ਲਿਆ ਇਹਨੇ ਉਹ 15000 ਨੂੰ ਨਹੀਂ ਵੇਖਿਆ ਵੀ 15 ਆ ਗਿਆ ਤੇ ਪਿੱਛੋਂ ਜਾਂਦੀ ਕਰੀਏ ਹਾਂਜੀ ਠੀਕ ਹੈ ਇਹਨੇ ਸਾਡੇ ਨਾਲ ਵਰਤਨ ਵਾਲੀ ਗੱਲ ਕੀਤੀ ਜੀ ਔਰ ਬੰਦਾ ਅਥੈਂਟਿਕ ਹੈਗਾ ਸ਼ਹਿਜ਼ਾਦ ਦੇ ਨਾਮ ਤੋਂ ਜਿਹੜਾ ਵੀ ਇਹਦਾ ਨੰਬਰ ਹੈਗਾ ਈਜ਼ੀ ਕੈਸ਼ ਵਾਲਾ ਈਜ਼ੀ ਪੈਸੇ ਵਾਲਾ ਉਹਦੇ ਤੇ ਜਿਹੜਾ ਬੰਦਾ ਵੀ ਹੈ ਕੱਟੇ ਪਸੰਦ ਕਰਨਾ ਚਾਹੁੰਦਾ ਐਡਵਾਂਸ ਦੀ ਮਾਦੇ ਚ 1000 ਰੁਪਇਆ ਫੀ ਜਾਨਵਰ ਦਾ ਇਹ ਲੈਂਦੇ ਨੇ ਹਾਂਜੀ ਉਹ ਕਰਵਾ ਸਕਦੇ ਨੇ ਬਿਲਾ ਜਿਜਕ ਬਿਲਾ ਜਿਜਕ ਕਰਵਾ ਸਕਦੇ ਨੇ ਅਸੀਂ ਵੀ ਕਰਵਾਏ ਨੇ ਪਹਿਲੇ ਅਸੀਂ ਜਿਜਕੇ ਲੇਕਿਨ ਜਦੋਂ ਸਟਾਫ ਤੋਂ ਸਾਨੂੰ ਨਾਲ ਰਲਾ ਕੇ ਲਿਆਇਆ ਸਾਡੀ ਜਿਜਕ ਸਾਰੀ ਦੂਰ ਹੋ ਕਿਉਂ ਨਹੀਂ ਜੀ ਬਾਕੀ 5 ਮਿੰਟ ਨਾ ਖਲੋ ਕੇ ਮੈਂ ਨਾਉਣ ਲੱਗ ਪਿਆ ਉਹਦੇ ਪਰੇਸ਼ਾਨ ਹੋ ਗਏ ਹਾਰ ਮਾਲ ਥੱਲੇ ਕਰੋ ਨਾ ਕਿ ਸ਼ਰਮ ਆ ਰਹੀ ਹੋਏ ਨੇ ਕਿ ਯਾਰ ਬੰਦਾ 15000 ਰੁਪਇਆ ਵੀ ਕਰਾਇਆ ਇੰਨਾ ਸਫਰ ਕਰਕੇ ਆਏ ਆ ਬੰਦਾ ਕੋਈ ਐਦ ਫਰਾਡੀਆ ਤੇ ਨੇ ਬਾਕੀ ਮੈਂ ਕਿਹਾ ਭਾਜੀ 2 ਮਿੰਟ ਖਲੋ ਜੀ ਮੈਂ ਤੁਹਾਡੇ ਕੋਲ ਆਇਆ ਮੈਂ ਉਰਲੇ ਪਾਸੇ ਖਲੋਣਾ ਇਹ ਲੱਕੀ ਪੰਪ ਦੇ ਉੱਤੇ ਖੜੇ ਨੇ ਤੇ ਮੈਂ ਭਾਜੀ ਆ ਕੇ ਆ ਜਾਓ ਆਂਦੇ ਨੇ ਜੇ ਇਧੋ ਆਈਏ ਮੋੜੇ ਥੋੜਾ ਜਿਹਾ ਇਹਨਾਂ ਨੂੰ ਹੌਸਲਾ ਆਇਆ ਕਿ ਬੰਦਾ ਆ ਗਿਆ ਅੱਛਾ ਨਾਲ ਇਹ ਗੱਲਾਂ ਉੱਤੇ ਕਰਦੇ ਪਏ ਤੁਸੀਂ ਦੋਵੇਂ ਭਰਾ ਖੜੇ ਜੇ
ਉਹ ਦੋਵੇਂ ਭਰਾ ਦੱਸੋ ਹੁਣ ਜੁੰਮੇ ਵਾਲੇ ਦਿਨ ਵੀਡੀਓ ਤੋਂ ਮੈਂ ਮਦਰ ਚਾਹਣਾ ਕਿਉਂਕਿ ਬਾਈ ਗੁੱਸਾ ਨਾ ਕਰੇ ਨਹੀਂ ਮੇਰੀ ਮਜਬੂਰੀ ਸੀ ਭਾਈਆਂ ਨੂੰ ਕਹੋ ਮੈਨੂੰ ਨਾ ਕਹੋ ਭਾਈਆਂ ਨੂੰ ਕਹੋ ਉਹਨਾਂ ਨੂੰ ਸਾਰਿਆਂ ਨੂੰ ਕਹਿ ਦਿਓ ਨੈਕਸਟ ਟਾਈਮ ਅਸੀਂ ਸੋਮਵਾਰ ਜਾਂ ਜੁੰਮੇਰਾਤ ਸਾਡੀ ਵੀਡੀਓ ਆ ਜਿਹੜੇ ਤੁਹਾਡੇ ਨਾਲ ਪਿਆਰ ਮੁਹੱਬਤ ਕਰਦੇ ਨੇ ਕਹਿ ਦਿਓ ਯਾਰ ਸਾਡਾ ਭਰਾ ਹੈ ਤੂੰ ਅਸੀਂ ਵੀ ਹਾਂਜੀ ਅੱਛਾ ਜੁੰਮੇਰਾਤ ਦਾ ਤੇ ਸੋਮਵਾਰ ਦਾ ਜੁੰਮੇਰਾਤ ਤੇ ਸੋਮਵਾਰ ਨੈਕਸਟ ਟਾਈਮ ਬਾਈ ਨਹੀਂ ਬਣੇਗੀ ਕਿਉਂਕਿ ਜੁੰਮੇ ਵਾਲੇ ਦਿਨ ਅਸੀਂ ਕੰਮ ਵਿੱਚ ਹੀ ਜੁੰਮਾ ਵੀ ਰਹਿ ਜਾਂਦੇ ਨੇ ਤੇ ਭਾਈ ਖਾਲਸਾ ਵੀ ਬੜੇ ਪਰੇਸ਼ਾਨ ਸਨ ਸਾਡੇ ਸਾਰੇ ਭਰਾਵਾਂ ਸਾਰਿਆਂ ਨੇ ਇੱਕਾ ਕੀਤਾ ਕਿ ਜੁਮਾ ਪੜਨਾ ਸਾਰਿਆਂ ਫਰਜ਼ ਹੈ ਬਿਲਕੁਲ ਦੇ ਮੁਤਾਬਕ ਜੁਮੇ ਵਾਲੇ ਦਿਨ ਛੁੱਟੀ ਕਰਨੀ ਚਾਹੀਦੀ ਬਿਲਕੁਲ ਜੀ ਉਹ ਸੀ ਉਹ ਸੋਚ ਲੜਾਈ ਹੈ ਕਿ ਅਸੀਂ ਜਿਹੜਾ ਨਾ ਸਰਕਾਰ ਨੇ ਆਖਿਆ ਜਿਹੜਾ ਜੁਮੇ ਵਾਲੇ ਦਿਨ ਕੰਮ ਕਰੇਗਾ ਉਹਦੀ ਰੋਜ਼ੀ ਚ ਬਰਕਤ ਨਹੀਂ ਰਹੇਗੀ ਬੇਸ਼ੱਕ ਅਸੀਂ ਚਾਹੁੰਦੇ ਹਾਂ ਕਿ ਮਾਲਕ ਸਾਡੀ ਰੋਜ਼ੀ ਚ ਬਰਕਤ ਪਾਏ ਬਿਲਕੁਲ ਜੀ ਬਿਲਕੁਲ ਉਸ ਦੀ ਵਜ੍ਹਾ ਨਾਲ ਅਸੀਂ ਜੁਮੇ ਦੀ ਛੁੱਟੀ ਹੁਣ ਜਿਹੜਾ ਸਿਲੈਕਟ ਕੀਤੀ ਕਿ ਜੁਮੇ ਵਾਲੇ ਦਿਨ ਅਸੀਂ ਕੰਮ ਨਹੀਂ ਕਰਾਂਗੇ ਸਾਡੇ ਜਿਹੜੇ ਕਸਟਮਰ ਭਰਾ ਨੇ ਉਹਨਾਂ ਅੱਗੇ ਵੀ ਸਾਡੀ ਅਪੀਲ ਹੈ ਕਿ ਸਾਨੂੰ ਜੁਮੇ ਵਾਲੇ ਦਿਨ ਇਹ ਨਹੀਂ ਆਖਣਾ ਕਿ ਸਾਨੂੰ ਡੰਗਰ ਦਿਓ ਅਗਰ ਕੋਈ ਆ ਜਾਂਦਾ ਜੁਮੇ ਬਾਅਦ ਕੋਈ ਆਉਂਦਾ ਤੁਹਾਡੇ ਕੋਲ ਨਹੀਂ ਮਜਬੂਰ ਰਾਜ਼ ਹੁੰਦੇ ਨੇ ਜੁਮੇ ਬਾਅਦ ਜੁਮਾ ਪੜਨ ਤੋਂ ਬਾਅਦ ਤਾਂ ਕਿ ਜੁਮਾ ਉਹ ਅੱਜ ਅਗਰ ਪਹਿਲੇ ਆ ਜਾਂ ਜੁਮਾ ਪਹਿਲਾਂ ਪੜਾਓ ਕੰਮ ਬਾਤ ਕਰੋ ਜੁਮੇ ਬਾਅਦ ਜੁਮੇ ਤੋਂ ਪਹਿਲੇ ਤਕਰੀਬਨ 7-8 ਵਜੇ ਆਪਣਾ ਹੋਵੇ ਵਾਧਾ ਘਾਟਾ ਮਾਲ ਡੰਗਰ ਜਾਣਾ ਲੈ ਜਾਵਾਂ ਹਾਂਜੀ ਟਾਈਮ ਓ ਟਾਈਮ ਯਾਨੀ ਕਿ 10 ਵਜੇ ਤੋਂ ਪਹਿਲੇ ਬਲਕਿ ਕੋਸ਼ਿਸ਼ ਇਹਨਾਂ ਦੀ ਇਹ ਕਿ ਜੁਮੇ ਦੇ ਸਾਡੀ ਛੁੱਟੀ ਹੋਵੇ ਜੁਮੇ ਰਾਤ ਸੋਮਵਾਰ ਕੋਈ ਮਾਲ ਲੈਣਾ ਚਾਹੁੰਦਾ ਬਿਲਾ ਝਿਜਕ ਸ਼ਹਿਜ਼ਾਦ ਭਾਈ ਕੋਲ ਆਓ ਇਸ ਗੱਲ ਤੋਂ ਨਾਰਾਜ਼ਗੀ ਨਹੀਂ ਕਰਨੀ ਮੈਂ ਸਾਊਦੀ ਅਰਬ ਵਾਲੇ ਭਰਾਵਾਂ ਨੂੰ ਕਹਿਣਾ ਜਿਹੜੇ ਯਾਨੀ ਕਿ ਅਰਬ ਮਾਲਕ ਜੁਮੇ ਵਾਲੇ ਛੁੱਟੀ ਹੁੰਦੀ ਮੈਂ ਉਹਨਾਂ ਨੂੰ ਦਾੜੀ ਨੂੰ ਹੱਥ ਲਾਉਣਾ ਤੇ ਪੈਰਾਂ ਨੂੰ ਹੱਥ ਲਾਉਣਾ ਨਾਰਾਜ਼ ਨਾ ਹੋ ਆ ਜੇ ਤੁਸੀਂ ਸਾਡੇ ਦਿਲ ਦੇ ਟੋਟੇ ਜੇ ਕਿ ਤੁਹਾਡੇ ਤਾਉਣ ਨਾਲ ਸ਼ਹਿਜ਼ਾਦ ਬਾਈ ਵੀ ਖਾਲਦ ਬਾਈ ਵੀ ਮੈਂ ਵੀ ਅੱਜ ਇਸ ਸਟੇਜ ਤੇ ਅਸੀਂ ਪਹੁੰਚੇ ਹਾਂ ਅਲਹਮਦੁਲਿਲਾ ਤੁਹਾਡੇ ਭਰਾਵਾਂ ਦੀ ਸਪੋਰਟ ਨਾਲ ਬਾਕੀ ਭਰਾਵਾਂ ਦੀ ਸਪੋਰਟ ਨਾਲ ਜਿਹੜੇ ਬਾਹਰ ਬੈਠੇ ਨੇ ਹੋਰ ਮੁਲਕਾਂ 'ਚ ਉਹਨਾਂ ਸਪੋਰਟ ਦੇ ਨਾਲ ਅਸੀਂ ਚੱਲ ਰਹੇ ਹਾਂ ਔਰ ਇਨਸ਼ਾਅੱਲਾ ਚੱਲਦੇ ਰਹਾਂਗੇ ਔਰ ਤੁਹਾਨੂੰ ਅੱਛੀ ਤੋਂ ਅੱਛੀ ਮਾਲੂਮਾਤ ਲੈ ਕੇ ਦਿੰਦੇ ਰਹਾਂਗੇ ਠੀਕ ਹੈ ਜੀ ਅੱਛਾ ਹੁਣ ਅਸੀਂ ਚੱਲ ਰਹੇ ਹਾਂ ਜੀ ਕੱਟਿਆਂ ਦੇ ਵਜ਼ਨ ਦੇ ਮੁਤਾਬਕ ਔਰ ਉਮਰ ਵੀ ਦੱਸੋ ਜੀ ਸਾਨੂੰ ਅੱਛਾ ਉਮਰਾਂ ਵੀ ਦੱਸੋ ਇਸ ਕੱਟੇ ਦੀ ਉਮਰ ਕੀ ਹੈ ਵਜ਼ਨ ਕਿੰਨਾ ਜੀ ਜੀ ਤਕਰੀਬਨ 8-9 ਮਹੀਨੇ ਵਾਲਾ ਤੁਹਾਡੇ ਤਜਰਬੇ ਮੁਤਾਬਕ ਕਿੰਨੀ ਉਮਰ ਵਾਲਾ ਜਿਹੜਾ ਕੱਟਾ ਹੈ ਫੈਟਰੀ ਦੇ ਵਾਸਤੇ ਸਭ ਤੋਂ ਬੈਸਟ ਹੈ ਸਾਲ ਵਾਲਾ 6 ਮਹੀਨੇ ਵਾਲਾ 7 ਮਹੀਨੇ ਵਾਲਾ 8 ਮਹੀਨੇ ਵਾਲਾ ਲੈ ਲਓ 10 ਮਹੀਨੇ ਵਾਲਾ ਲੈ ਲਓ 12 ਮਹੀਨੇ ਵਾਲਾ ਲੈ ਲਓ ਯਾਨੀ ਕਿ ਸਾਲ ਵਾਲਾ ਲੈ ਲਓ ਠੀਕ ਹੈ ਸਾਲ ਵਾਲਾ ਠੀਕ ਹੈ ਜੀ ਗਰੋਥ ਅੱਛੀ ਕਰੇਗਾ ਪਹਿਲੇ ਨੰਬਰ ਤੇ ਗੱਲ ਹੈ ਕਿ ਮਹੀਨਿਆਂ ਨਾ ਵੇਖੋ ਅੱਛਾ ਡੰਗਰ ਨੂੰ ਇਹ ਵੇਖੋ ਕਿ ਉਹਨੇ ਦੁੱਧ ਪੀਤਾ ਹੈ ਪੂਰੀ ਕਰੇਗਾ ਅਗਲੇ ਘਰ ਜਾ ਕੇ ਪੱਠਾ ਖਾਏਗਾ ਤੰਦਰੁਸਤ ਹੋਏਗਾ ਜੀ ਜੀ ਹੁਣ ਇਹ ਵੀ ਹੋ ਸਕਦਾ ਸਾਲ ਦਾ ਡੰਗਰ ਹੋਵੇ ਉਹਨਾਂ ਦੀ ਸਾਈਆਂ ਸਾਂਭ ਨਾ ਕੀਤੀ ਹੋਵੇ ਦੁੱਧ ਉਹਨੇ ਘੱਟ ਪੀਤਾ ਹੋਵੇ ਹਾਂ ਇਹ ਵੀ ਗੱਲ ਹੈ 6 ਮਹੀਨੇ ਵਾਲੇ ਦੀ ਸਾਂਭ ਹੋਈ ਹੋਵੇ ਨਾ ਦੁੱਧ ਜ਼ਿਆਦਾ ਪੀਤਾ ਹੋਵੇ ਉਹਦੇ ਨਾਲ ਤੇ ਉਹ ਨਹੀਂ ਨਾ ਰਲ ਸਕਦਾ ਨਹੀਂ ਰਲ ਸਕਦਾ ਡੰਗਰ ਨੂੰ ਵੇਖ ਕੇ ਲਵੋ ਉਮਰ ਨੂੰ ਨਾ ਵੇਖੋ ਸਹੀ ਹੋ ਗਿਆ ਜੀ ਬਿਲਕੁਲ ਸਹੀ ਹੈ ਯਾਨੀ ਕਿ ਕੱਦ ਛਾੜ ਵਾਲਾ ਡੰਗਰ ਹੋਵੇ ਹਾਂਜੀ ਪੇਟ ਵਾਲਾ ਡੰਗਰ ਨਾ ਹੋਵੇ ਗੋਟੇ ਵਾਲਾ ਹੋਵੇ ਜਿੱਥੋਂ ਵੀ ਲਵੇ ਮੇਰੇ ਕੋਲ ਨਾ ਲਵੇ ਜਿੱਥੋਂ ਵੀ ਲਵੇ ਯਾਨੀ ਕਿ ਲੰਗੋਟੇ ਵਾਲਾ ਛਾੜ ਵਾਲਾ ਕੱਟਾ ਹੋਵੇ ਲਿੱਸਾ ਹੋਵੇ ਮੋਟਾ ਵੀ ਨਾ ਹੋਵੇ ਜ਼ਿਆਦਾ ਮੋਟਾ ਵੀ ਨਾ ਹੋਵੇ ਉਹ ਮੋਟਾ ਵੀ ਜਾ ਕੇ ਹਰਦਾ ਹੈ ਉਹ ਵੱਧਦਾ ਨਹੀਂ ਹੈ ਨਹੀਂ ਵੱਧਦਾ ਲਿੱਸਾ ਲਜਾਣਾ ਹੈ ਉਹਨੇ ਮੋਟਿਆ ਹੋਣਾ ਹੈ ਉਹਨੇ ਜਦੋਂ ਫੀਡ ਵੰਡਾ ਪਾਉਣਾ ਹੈ ਬਿਲਕੁਲ ਸਹੀ ਗੱਲ ਹੈ ਬਾਈਗਾ ਸ਼ਹਿਜ਼ਾਦ ਨੇ ਗੱਲਾਂ 100% ਸਹੀ ਕੀਤੀਆਂ ਨੇ ਇਹਨਾਂ ਦੀਆਂ ਗੱਲਾਂ ਖਾਲਦ ਬਾਈ ਸ਼ਹਿਜ਼ਾਦ ਬਾਈ ਗੱਲਾਂ ਸੋਹਣੀਆਂ ਕੀਤੀਆਂ ਨੇ ਐਸ ਤਰੀਕੇ ਜਾਨਵਰ ਲੈਣਾ ਚਾਹੀਦਾ ਅੱਛਾ ਹੁਣ ਤੋਂ ਵੀ ਇਹ ਕੱਟਿਆਂ ਦੀ ਗੱਲ ਹੋ ਗਈ ਕੱਟੀ ਦੇ ਮਤਲਬ ਕੀ ਕੁਝ ਕਹੋ ਜੀ ਕੱਟੀ ਕੀ ਇਸ ਤਰ੍ਹਾਂ ਦੀ ਲੈਣੀ ਤਕਰੀਬਨ ਜੇ ਕਿਸੇ ਕੋ ਛੋਟੀ ਕੱਟੀ ਪਾਉਣੀ ਹੋਵੇ ਨਾ ਯਾਨੀ ਕਿ ਫਾਰਮ ਵਾਸਤੇ ਹਾਂਜੀ ਉਹ 150 ਤੋਂ ਲੈ ਕੇ 200-220 ਯਾਨੀ ਕਿ 250 ਦੇ ਦਰਮਿਆਨ ਪਾਉਣੀ ਚਾਹੀਦੀ ਅੱਛਾ ਅੱਛਾ ਕਿਉਂਕਿ ਉਹ ਛਿਲਿਓ ਨਿਕਲੀ ਹੁੰਦੀ ਹੈ ਉਹ ਗਰੋਥ ਵੀ ਕਰੇਗੀ ਤੇ ਔਰ ਇਹ ਵੀ ਵੇਖੋ ਕਿ ਉਹ ਜਲਦੀ ਤਿਆਰ ਵੀ ਹੋ ਜਾਏ ਅੱਛਾ ਯਾਨੀ ਕਿ 5-6 ਮਹੀਨਿਆਂ ਬਾਅਦ ਉਹ ਨਵੇਂ ਦੁੱਧ ਵੀ ਹੋ ਸਕਦਾ ਅੱਛਾ ਨਵੇਂ ਦੁੱਧ ਵੀ ਹੋ ਸਕਦੇ ਹੈ ਮਾਸ਼ਾਅੱਲਾ ਜੀ ਗੱਲਾਂ ਸਹੀ ਨੇ ਯਾਨੀ ਕਿ 5-6 ਮਹੀਨਿਆਂ ਬਾਅਦ ਤਿਆਰ ਹੋ ਜਾਏਗਾ ਅੱਜ ਮਾਸ਼ਾਅੱਲਾ 200 ਕਿਲੋ ਵਜ਼ਨ ਦੀ ਕੱਟੀ 200 ਕਿਲੋ ਵਜ਼ਨ ਦੀ ਕੱਟੀ 220 200 ਜਾਂ ਯਾਨੀ ਕਿ ਇਸ ਲੈਵਲ ਦੀ 150 ਤੋਂ ਲੈ ਕੇ 200 ਕਿਲੋ ਮੈਂ ਭਰਾਵਾਂ ਦੇ ਸਾਹਮਣੇ ਕਮਾਂਗਾ ਤੁਸੀਂ ਮੈਨੂੰ ਕਿਉਂ ਨਹੀਂ ਦੇ ਰਹੇ ਕਟੀਆਂ ਮੈਂ ਤੁਹਾਨੂੰ ਭਾਈ ਜੀ ਟਾਈਮ ਦਿੱਤਾ ਹੈ ਉਹ ਟਾਈਮ ਦਿੱਤਾ 15 ਦਿਨ ਹੋ ਗਏ ਜੀ ਫਜ਼ਲ ਦੀਆਂ ਕਟੀਆਂ ਸੀ ਉਹ ਕੱਲ ਲੈ ਗਿਆ ਮੈਂ ਤੇ ਹੁਣ ਤੋਂ 20 ਆਰਡਰ ਨਾਲ ਫਿਰ ਮਿਲ ਗਿਆ 24 ਦਾ ਫਿਰ ਤੁਸੀਂ ਅਗੇ ਚਾਚੇ ਫਜ਼ਲ ਦੇ ਬਾਅਦ ਫਿਰ ਦਾ ਆਰਡਰ ਮਿਲ ਗਿਆ 20,000 ਰੁਪਇਆ ਬਿਆਨਾ ਸਾਨੂੰ ਫਿਰ ਦੇ ਗਏ ਪਿੱਛੇ ਵੀ ਕੱਟੀਆਂ ਪੇਮੈਂਟ ਦੇਣ ਲੱਗੇ ਨਾ
ਝੋਟੀਆਂ ਖੜੀਆਂ ਵੱਡੀਆਂ ਕੋਈ ਦੇਣ ਵਾਲੀਆਂ ਹੈਗੀਆਂ ਨੇ ਭਰਾਵਾਂ ਨੂੰ ਵਿਖਾਇਆ ਸੀ ਇੱਥੇ ਬਾਹਰ ਕਢਾ ਕੇ ਲਿਆਓ ਝੋਟਾ ਵੀ ਵਿਖਾਓ ਤਿੰਨੇ ਜਾਣਾ ਵੱਡੇ ਉਰੇ ਲਿਆਓ ਜੀ ਬਾਹਰ ਕਢਾਓ ਲੋ ਭਾਈ ਜਾਨ ਮਾਸ਼ਾਲਾ ਜਾਨਵਰ ਚੈੱਕ ਕਰੋ ਜੀ ਸਲੀਆਂ ਕਰ ਲੋ ਆਹ ਵੇਖੋ ਜੀ ਪਹਿਲੇ ਨੰਬਰ ਤੇ ਕੱਟਾ ਦੂਜੇ ਨੰਬਰ ਤੇ ਇਹ ਵੀ ਕੱਟੀ ਕੱਟਾ ਕੱਟੇ ਕੱਟੀਆਂ ਨੇ ਦੋ ਕੱਟੀਆਂ ਤੇ ਕੱਟਾ ਮਾਸ਼ਾਲਾ ਜੀ ਸੋਹਣਾ ਕੱਟਾ ਤੇ ਸੋਹਣੀ ਕੱਟੀ ਛੋਟੀ ਯਾਨੀ ਕਿ ਮਾਸ਼ਾਲਾ ਸੋਹਣੀ ਚੈੱਕ ਕਰੋ ਅੱਛਾ ਸ਼ਹਿਜ਼ਾਦ ਭਾਈ ਕੱਟੇ ਦੀ ਉਮਰ ਕਿੰਨੀ ਹੋਵੇਗੀ ਖਾਂਦਾ ਕੁਛ ਨੀ ਹੁਣ ਕਰਦਾ ਪਿਆ ਹੁਣ ਵਜ਼ਨ ਤਕਰੀਬਨ ਇਹ ਕੀ ਰੇਟ ਦੇਓਗੇ ਮਾਸ਼ਾ ਜਿਵੇਂ ਨਸਲੀ ਕੱਟਾ ਨਸਲੀ ਕੱਟਾ ਭਾਈ ਜਾਨ 340 ਰੁਪਏ ਕੋਈ ਮੁੱਟੇ ਨਾ ਮੰਗੇ ਮੇਰੇ ਤਰ੍ਹਾਂ ਕੋਈ ਬੰਦਾ ਖਾਸ ਆ ਜਾਵੇ ਮੰਗੇ ਤੇ 160 ਦਾ ਦੇ ਦੇ 160 ਦਾ ਮੇਰੇ ਰੰਗ ਨੂੰ ਲੱਖ ਦਾ ਦੇ ਦੇਓਗੇ ਹਾਂਜੀ ਨਹੀਂ ਯਾਰ ਨੁਕਸਾਨ ਤਾਂ ਨਹੀਂ ਚਾਹੁੰਦਾ ਮੈਂ ਨਹੀਂ ਚਾਹੁੰਦਾ ਮੇਰੇ ਭਰਾ ਦਾ ਨੁਕਸਾਨ ਹੋਵੇ ਹਾਂ ਮੈਂ ਹੋ ਜਾਵਾਂ ਜੇ ਹੋ ਜਾਵੇ ਠੀਕ ਹੋ ਗਿਆ ਜੀ ਮਾਸ਼ਾਲਾ ਇਹ ਕੱਟਾ ਜੀ ਨਸਲੀ ਕੱਟਾ ਇਹਦੀ ਮਿਸਾਲ ਕੋਈ ਇਹਦੇ ਬਾਰੇ ਕੋਈ ਮਤਲਬ ਮਾਂ ਜਿਵੇਂ ਪਿਓਰ ਨੀਲੀ ਦਾ ਕੱਟਾ ਹੈਗਾ ਤੇ ਇਹਦੇ ਬਾਰੇ ਕੋਈ ਮਤਲਬ ਮਾਂ ਤੁਹਾਨੂੰ ਮਿਲੀ ਹੋਈ ਇਹਨੇ ਕੋਈ ਕੱਟੀਆਂ ਮਿਸਾਲ ਕੋਈ ਕ੍ਰਾਸ ਕੀਤੀ ਉਹਨੇ ਦੁੱਧ ਵਧਿਆ ਹੋਵੇ ਉਹਦੇ ਬਾਰੇ ਕੋਈ ਮਤਲਬ ਮਾਂ ਹੈ ਮੈਂ ਵੇਖੋ ਨਾ ਇਹ ਜਿਹਨਾਂ ਕੋਲ ਲਿਆ ਨਾ ਉਹਨਾਂ ਕਿਹਾ ਵੀ ਇਹ ਬੜਾ ਨਸਲੀ ਕੱਟਾ ਹੈ ਕਿਸੇ ਨਸਲੀ ਖਾਨਦਾਨ ਕਿਸੇ ਨਸਲੀ ਪਿਓ ਦਾ ਕੱਟਾ ਅੱਛਾ ਜਿਵੇਂ ਉਹ ਟੀਪੂ ਤੇ ਬਾਬਰ ਨੇ ਹਾਂ ਹਾਂ ਮੈਂ ਲਿਆ ਵਾਂ ਤੇ ਬਾਕੀ ਮੈਂ ਬੰਨ ਛੱਡਿਆ ਤੇ ਮੈਂ ਛੱਡਿਆ ਨਹੀਂ ਇਹਨੂੰ ਤੇ ਉਹ ਮੈਨੂੰ ਵੇਖ ਕੇ ਅਗਰ ਲੈ ਜਾਵੇ ਉਹ ਲੈ ਜਾਵੇ ਅੱਛਾ ਜੀ ਅੱਛਾ ਕੱਟੀਆਂ ਲੈਦਾ ਪਿਆ ਤੇ ਲੈ ਜਾ ਤੂੰ ਮੈਨੂੰ ਦੇਦਾ ਪਿਆ ਕੱਲ ਜੁਵੇਦ ਕੋਲ ਗਿਆ ਨੀ ਮੈਂ ਸਾਰੇ ਭਰਾ ਨਾ ਉਹਨੂੰ ਨਾਲ ਕਰਨਾ ਨਾ ਤੈਨੂੰ ਕਰਨਾ ਮੇਰੇ ਤੁਸੀਂ ਦੋ ਭਰਾ ਜੇ ਜੁਵੇਦ ਕੋਲ ਗਿਆ ਨੀ ਮੈਂ ਤੱਕਣਾ ਤੁਸੀਂ ਤਾਂ ਮੈਨੂੰ ਅੱਜ ਨਹੀਂ ਸਵੇਰੇ ਸਵੇਰੇ ਨਹੀਂ ਪਰਸੋਂ ਤੈਨੂੰ ਆਖਿਆ ਜੇ ਮੈਂ ਹੁਣ ਤੇਰੇ ਕੋਲ ਹੀ ਲੈਵਾਂ ਦਾ ਮੈਂ ਤੁਸੀਂ ਦੋ ਦੋ ਦੱਸਿਆ ਤੁਸੀਂ ਦੋ ਭਰਾ ਜੇ ਮੇਰੇ ਮੁਖਲਸ ਕਿਉਂਕਿ ਮੈਨੇ ਤੁਸੀਂ ਖਾਨ ਇੱਕ ਮੇਰੀ ਹੋਰ ਗੱਲ ਸੁਣ ਲਾ ਜੀ ਜੀ ਭਾਈ ਭਰਾਵਾਂ ਨੂੰ ਦੱਸ ਦੇ ਇਹ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਹੈ ਐਵੇਂ ਕੰਮ ਨਹੀਂ ਬਣਦਾ ਹੈਗਾ ਕੋਈ ਆਖੇ ਵੀ ਇਹ ਵੱਜੇ ਨੇ ਤੇ ਇਹਨਾਂ ਵੱਧੇ ਰਹਿਣਾ ਇਹਨਾਂ ਕੋ ਨਹੀਂ ਵਧਣਾ ਹਾਂ ਸਹੀ ਗੱਲ ਇਹਨਾਂ ਦੇ ਇਹ 24/7 ਇਹਨਾਂ ਦੀ ਡਿਊਟੀ ਹੈ ਹਾਂਜੀ 24 ਘੰਟੇ ਬੰਦਾ ਇਹਨਾਂ ਦੇ ਉੱਤੇ ਹੋਵੇ ਇਹਨਾਂ ਦੇ ਮੂਹਲ ਵੇਖਦਾ ਹੋਵੇ ਹਾਂਜੀ ਫਿਰ ਰੱਬ ਰੋਜ਼ੀ ਵੀ ਦਿੰਦਾ ਹੈ ਹਾਂਜੀ ਠੀਕ ਹੈ ਔਰ ਇਹਨਾਂ ਦੀ ਬਰਕਤ ਵੀ ਹੁੰਦੀ ਹੈ ਬਿਲਕੁਲ ਗੱਲ ਤੁਹਾਡੀ ਸਹੀ ਹੈ ਜੀ ਇਹ ਨਹੀਂ ਵੀ ਇਹਨਾਂ ਲਿਆ ਕੇ ਬੰਨ ਦੇਣਾ ਹੈ ਤੇ ਆਖਣਾ ਵੀ ਆ ਜਿਹੜਾ ਇਹਨਾਂ ਬੋਰੀ ਪਈ ਤੇ ਪਈ ਰਵੇ ਇਹ ਜਾਨਵਰ ਨੇ ਇਹਨਾਂ ਖੁਰਾਕ ਲੈਣੀ ਨਹੀਂ ਨਹੀਂ ਬੋਰੀ ਤੋਂ ਹਟ ਕੇ ਵੀ ਕੈਮਰੇ ਲੱਗੇ ਹੋਣ ਤੇ ਘਰ ਅੰਦਰ ਕਮਰੇ ਬੈਠਾ ਹੋਵੇ ਇੱਕ ਦਿਨ ਦੀ ਤਰੋਟ ਆ ਜਾਵੇ ਖੁਰਾਕ ਦੀ ਦਿਨਾਂ ਤੇ ਜਾ ਇਹਨਾਂ 8 ਦਿਨ ਪਿਛਾ ਚਲੇ ਜਾਣਾ 8 ਦਿਨ ਜਿੰਨਾ ਵਜ਼ਨ ਇਹਨਾਂ ਜਿਹੜਾ ਨਹੀਂ ਗੱਲਾਂ ਕਰਦੀਆਂ ਠੀਕ ਹੈ ਮੇਰੇ ਮਤਲਬ ਦੀਆਂ ਹਾਂਜੀ ਗੱਲ ਮੇਰੇ ਮਤਲਬ ਦੀ ਕੀਤੀ ਸੋ ਹਾਂ ਟਾਈਮ ਦੀ ਤਰੋਟ ਨਹੀਂ ਆਉਣੀ ਚਾਹੀਦੀ ਜਾਨਵਰ ਨੂੰ ਕੀ ਬਾਤ ਹੈ ਰੋਜ਼ੀ ਦਿੰਦਾ ਯਾਨੀ ਕਿ ਟਾਈਮ ਟੇਬਲ ਤੇ ਪੱਠੇ ਟਾਈਮ ਟੇਬਲ ਤੇ ਪਾਣੀ ਜੇਕਰ ਕਿਸੇ ਕੱਟੇ ਰੱਖਣੇ ਨੇ ਜਾ ਕੇ ਖੁੱਲੇ ਛੱਡੇ ਆਪਣੀ ਮਰਜ਼ੀ ਨਾਲ ਬਵਣ ਆਪਣੀ ਮਰਜ਼ੀ ਨਾਲ ਖਾਵਣ ਚਾਹੇ ਧੁੱਪੇ ਬਵਣ ਚਾਹੇ ਪਾਣੀ ਪੀਵਣ ਬੰਨ ਕੇ ਜਾਨਵਰ ਕਦੀ ਉਹ ਜ਼ਿਆਦਾ ਕ੍ਰੋਧ ਨਹੀਂ ਕਰਦਾ ਨਹੀਂ ਕਿਸੇ ਕੋਲ ਜਗ੍ਹਾ ਥੋੜੀ ਹੋਵੇ ਤਾਂ ਉਹ ਵਿਚਾਰਾ ਕੀ ਕਰੇ ਥੋੜੀ ਹੋਵੇ ਤਾਂ ਉਹਦੇ ਵਿੱਚ ਖੁੱਲੇ ਛੱਡ ਜਿਹੜਾ ਭਰਾ ਕੋਈ ਹੋਰ ਦੱਸ ਦਿਓ ਜਿਹੜਾ ਸੋਨਾ ਵੈਕਸੀਨ ਲਵਾ ਕੇ ਆਵੇ ਉਹਦੀ ਐਂਟਰੀ ਹਾਂ ਸਹੀ ਗੱਲ ਹੈ ਸ਼ਹਿਜ਼ਾਦ ਭਾਈ ਐਲਾਨ ਕਰਨਾ ਚਾਹੀਦਾ ਤੁਹਾਨੂੰ ਸੋਨਾ ਵੈਕਸੀਨ ਅਸੀਂ ਲਵਾ ਕੇ ਆਏ ਸਾਡੇ ਜੇਬ ਦੇ ਵਿੱਚ ਕਾਰਡ ਹੈ ਹੁਣ ਮਾਸਕ ਨਹੀਂ ਲਾਇਆ ਆ ਇਹ ਗਲਤੀ ਹੈ ਸਾਡੀ ਦੂਜਾ ਇਹ ਹੈ ਵੀ ਕੱਟਿਆਂ ਨੂੰ ਖੁੱਲਿਆ ਛੱਡਣਾ ਚਾਹੀਦਾ ਬੰਨਣਾ ਨਹੀਂ ਚਾਹੀਦਾ ਪਾਣੀ ਸ਼ਾਣੀ ਖੁੱਲਾ ਆਵੇ ਖੁੱਲਾ ਪਾਣੀ ਹੋਵੇ ਪਾਣੀ ਦੇ ਵਿੱਚ ਜਿਹੜਾ ਨਾ ਨਹੀਂ ਮੈਂ ਤੁਹਾਡੇ ਅੱਗੇ ਡਾਕਟਰ ਸਾਹਿਬ ਤੁਹਾਡੇ ਅੱਗੇ ਸਵਾਲ ਕਰਨਾ ਦੋ ਭਰਾਵਾਂ ਅੱਗੇ ਮੇਰਾ ਸਵਾਲ ਇਹ ਜਿਹੜੇ ਭਰਾ ਕੋਲ ਜਿਸ ਕੀ ਤੁਹਾਡਾ ਆਇਆ ਫਾਰਮ ਹੈ ਤੁਹਾਡੇ ਕੋਲ ਤਲਾਬ ਵਾਸਤੇ ਜਗ੍ਹਾ ਨਹੀਂ ਹੈਗੀ ਬਾਹਰ ਨਹਿਰ ਨਹੀਂ ਹੈਗੀ ਬਾਅਦ ਦਫ਼ਾ ਕੋਈ ਸੁਬਾਹ 7 ਦਿਨ ਬਾਹਰ ਆਦੇ ਇਲਾਕੇ 'ਚ ਕਿ ਨਹਿਰ ਨੂੰ ਸੁਬਾਹ ਵੀ 7 ਦਿਨ ਛੋਟੀ ਨਹਿਰ ਖਾਲਾ ਜਿਸ ਤਰੀਕੇ ਹੁੰਦਾ ਨਹੀਂ ਹੈਗਾ ਉਹ ਕਿਸ ਤਰੀਕੇ ਪਾਲੇਗਾ ਕੱਟੇ ਪੈਪ ਲਾ ਕੇ ਤੇ ਇਹਨਾਂ ਨੂੰ ਛੱਟਾ ਮਾਰੇ ਦਿਹਾੜੀ ਵਿੱਚ 2-3 ਵਾਰੀ ਅੱਛਾ ਠੀਕ ਹੈ ਨਵਾਵੇ ਉਹ ਸੁਬਾਹ ਜੇ ਕਿਸੇ ਪੰਪ ਤਾਂ ਹੋ ਸਕਦਾ ਹੈ ਨਾ ਪੰਪ ਤਾਂ ਹੋ ਜਾਏਗਾ ਉਦੇ ਹੀ ਬਣ ਸਕਦੇ ਨੇ ਛੋਟੀ ਜੀ
ਜਾਨਵਰ ਸਾਰਿਆਂ ਨੂੰ ਸਾਡੇ ਕੋਲ ਜ਼ਮੀਨ ਨਹੀਂ ਉਹ ਆਂਦਾ ਜੀ ਮੇਰੇ ਕੋਲ ਜ਼ਮੀਨ ਨਹੀਂ ਕੋਈ ਤੇ ਮੈਂ ਕੀ ਕਰਨਾ ਜਾਨਵਰ ਰੱਖ ਕੇ ਹਾਂਜੀ ਉਹਦੇ ਕੋਲ ਬੰਨਣ ਨੂੰ ਥਾਂ ਹੋਵੇ ਤੇ ਸੈਲਜ ਸਸਤੇ ਤੋਂ ਸਸਤਾ ਮਿਲਦਾ ਹੈ ਔਰ ਜਾਨਵਰ ਦੀ ਗਰੋਥ ਵੀ ਜ਼ਿਆਦਾ ਹੁੰਦੀ ਇਸ ਗੱਲ ਨੂੰ ਸਮਝ ਗਿਆ ਜੀ ਠੀਕ ਹੈ ਔਰ ਹਾਂਜੀ ਜਿੰਨਾ ਜਾਨਵਰ ਸੁੱਕੇ ਤੇ ਵੱਧਦਾ ਹੈ ਤੂੜੀ ਛੂੜੀ ਤੇ ਉਹਨਾਂ ਸਾਵੇ ਤੇ ਨਹੀਂ ਵੱਧਦਾ ਸਾਵੇ ਤੇ ਸਹੀ ਗੱਲ ਹੈ ਕੋਸ਼ਿਸ਼ ਕਰੋ ਸੈਲਜ ਖਵਾਓ ਤੂੜੀ ਬਿਲਕੁਲ ਸਹੀ ਗੱਲ ਹੈ ਜੇਕਰ ਵੇਖੋ ਇਨਸਾਨ ਦਾ ਦਿਲ ਕਰ ਪੈਂਦਾ ਹੈ ਵੀ ਅੱਜ ਸਬਜ਼ੀ ਪਕਾਈ ਹੈ ਆਹ ਯਾਰ ਕੱਲ ਫਿਰ ਗੋਸ਼ਤ ਖਾ ਲਈ ਮਾੜਾ ਜਗ੍ਹਾ ਕਿਤੇ ਟਹਿਵਾਰਾ ਵੀ ਖਵਾ ਦੇਣਾ ਚਾਹੀਦਾ ਡੰਗਰ ਆ ਕੇ ਉਹਦਾ ਵੀ ਦਿਲ ਕਰਦਾ ਜੀ ਠੀਕ ਹੋ ਸਰ ਬੜੀ ਵੀਡੀਓ ਵੱਡੀ ਹੋ ਗਈ ਜੇ ਮਿਹਰਬਾਨੀ ਕਰੋ 21 ਮਿੰਟ ਦੀ ਪਹਿਲੇ ਵੀਡੀਓ ਬਣ ਗਈ ਹੈ ਤੇ 20 ਮਿੰਟ ਦੀ ਵੀ ਬਣ ਗਈ ਹੈ ਮੋਬਾਈਲ ਹੋ ਜਾਏ ਨਾ ਬੰਦ ਹੋ ਜਾਵੇ ਨਹੀਂ ਅੱਲਾ ਖੈਰ ਬੜੀ ਮਿਹਰਬਾਨੀ ਅਗਰ ਤੁਹਾਨੂੰ ਸਾਡੀ ਅੱਛਾ ਰੇਟ ਦੱਸੋ ਦੁਬਾਰਾ ਸਾਰੇ ਜਾਨਵਰਾਂ ਦਾ ਕਿਹੜਾ ਕਿਹੜਾ ਪੁੱਛਣਾ ਮੇਰੇ ਤੋਂ ਪੁੱਛੋ ਕੱਟੇ ਦਾ ਕੱਟਾ 270 15 ਦੀ ਪਹੁੰਚ ਅੱਛਾ ਜੀ ਕੱਟੀ 310 15 ਦੀ ਪਹੁੰਚ ਝੋਟੀ ਝੋਟੀ ਜਿਹੜੀ 12 ਝੋਟੀਆਂ 300 ਰੁਪਏ ਪਹੁੰਚ ਮੇਰੀ ਹੋਵੇਗੀ 12 12 ਦੀ ਜੇਕਰ 11 ਝੋਟੀਆਂ ਲਵੇ 12ਵਾਂ ਝੋਟਾ ਲਵੇ 300 ਰੁਪਏ ਵਾਹ ਜੇ ਕੱਲਾ ਝੋਟਾ ਲਵੇ 340 ਰੁਪਏ ਜੀ ਠੀਕ ਹੋਵੇ ਸਰ ਬਹੁਤ ਮਿਹਰਬਾਨੀ अगर आपको हमारी वीडियो अच्छी लगे तो लाइक करो कमेंट्स करो शेयर करो दुआओं में याद रखो हुण दियो इजाजत पाक आर्मी जिंदाबाद पाकिस्तान जिंदाबाद।